मैं ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖੀ ਲਾਈਵ ਟੈਲੀਕਾਸਟ ਸਭ ਤੋਂ ਫਾਸਟ ਆਮਨੇ ਸਾਹਮਣੇ ਲਖਾਰੀ ਵੀ ਅਰੁਤ ਕੋਤੀ ਦਾ ਦਰਵੇਸ਼ ਵੀ ਜੋ ਕਿ ਮੇਰੇ ਗੁਰੂ ਭਾਈ ਦਾ ਤਾਲੁਕ ਸਿੰਘ ਉਹਨਾਂ ਨੇ ਸੋਹਣੀ ਦੀ ਕਿਤਾਬ ਲਿਖੀ ਤੇ ਉਹਦੇ ਵਿੱਚ ਇੱਕ ਸ਼ੇਰ ਲਿਖਿਆ ਹੈਗਾ ਦਾਇਮ ਸਾਹਿਬ ਕਹਿੰਦੇ ਹਨ ਮੇਰੀ ਗੱਲ ਦਾ ਧਿਆਨ ਰੱਖਣਾ ਪੁੱਤ ਦਾਇਮ ਸਾਹਿਬ ਨੇ ਲਿਖਿਆ ਕਿਸੇ ਮੈਂ ਜਿਹੇ ਦੇ ਪੇਟ ਵਿੱਚ ਦਰਦ ਉੱਠੀ ਕਿਸੇ ਮੈਂ ਜਿਹੇ ਦੇ ਪੇਟ ਵਿੱਚ ਦਰਦ ਉੱਠੀ ਲੱਗਾ ਉੱਚੜੀ ਰੌਣਕ ਲਾਉਣ ਯਾਰਾ ਜਦੋਂ ਅੱਧੀ ਰਾਤ ਨੂੰ ਕਿਸੇ ਦੇ ਦਰਦ ਹੋਵੇ ਤੇ ਫਿਰ ਉਹ ਰੋਂਦਾ ਤੇ ਭੱਜ ਕੇ ਡਾਕਟਰ ਜਾਂ ਹਕੀਮ ਦੀ ਦੁਕਾਨ ਤੇ ਜਾਂਦਾ ਹੈਗਾ ਕਿਸੇ ਮੈਂ ਜਿਹੇ ਦੇ ਪੇਟ ਵਿੱਚ ਦਰਦ ਉੱਠੀ ਲੱਗਾ ਉੱਚੜੀ ਰੌਣਕ ਲਾਉਣ ਯਾਰਾ ਉਹ ਛੇਤੀ ਉੱਠ ਹਕੀਮ ਦੇ ਕੋਲ ਜਾਂਦਾ ਕਹਿੰਦਾ ਨਿਕਲ ਚੱਲੀ ਮੇਰੀ ਜਾਨ ਯਾਰਾ ਡਾਕਟਰ ਸਾਹਿਬ ਕਹਿੰਦਾ ਮੈਨੂੰ ਵਾਸਤੇ ਰੱਬ ਦੇ ਬਚਾ ਲਓ ਮੇਰੀ ਜਾਨ ਨਿਕਲ ਚੱਲੀ ਕਿਸੇ ਮੈਂ ਜਿਹੇ ਦੇ ਪੇਟ ਵਿੱਚ ਦਰਦ ਉੱਠੀ ਲੱਗਾ ਉੱਚੜੀ ਰੌਣਕ ਲਾਉਣ ਯਾਰਾ ਛੇਤੀ ਉੱਠ ਹਕੀਮ ਦੇ ਕੋਲ ਜਾਂਦਾ ਕਹਿੰਦਾ ਨਿਕਲ ਚੱਲੀ ਮੇਰੀ ਜਾਨ ਯਾਰਾ ਛੇਤੀ ਨਾਲ ਹਕੀਮ ਜੋ ਪਕੜ ਬੀਨੀ ਛੇਤੀ ਨਾਲ ਹਕੀਮ ਜੋ ਪਕੜ ਬੀਨੀ ਸੱਚੋ ਸੱਚ ਦੱਸੀ ਰਾਤੀ ਕੀ ਖਾਧਾ ਹਕੀਮ ਕਹਿੰਦਾ ਵੀ ਖਾਧਾ ਕੀ ਸੀਗਾ ਰਾਤ ਛੇਤੀ ਨਾਲ ਹਕੀਮ ਜੋ ਪਕੜ ਬੀਨੀ ਸੱਚੋ ਸੱਚ ਦੱਸੀ ਰਾਤੀ ਕੀ ਖਾਧਾ ਖਾ ਬੈਠਾ ਹਾਂ ਕੱਚਾ ਮੈਂ ਨਾਨ ਯਾਰਾ ਕਹਿੰਦਾ ਡਾਕਟਰ ਸਾਹਿਬ ਕੱਚੀ ਰੋਟੀ ਖਾ ਹੋਵੇ ਛੇਤੀ ਨਾਲ ਹਕੀਮ ਜੋ ਪਕੜ ਬੀਨੀ ਸੱਚੋ ਸੱਚ ਦੱਸੀ ਰਾਤੀ ਕੀ ਖਾਧਾ ਖਾ ਬੈਠਾ ਹਾਂ ਕੱਚਾ ਮੈਂ ਨਾਨ ਯਾਰਾ ਛੇਤੀ ਨਾਲ ਹਕੀਮ ਜੋ ਪਕੜ ਸ਼ੀਸ਼ੀ ਲੱਗਾ ਵਿੱਚ ਅੱਖੀਆਂ ਦੇ ਦਾਰੂ ਪਾਉਣ ਯਾਰਾ ਹਕੀਮ ਨੇ ਸ਼ੀਸ਼ੀ ਚੱਕੀ ਤੇ ਅੱਖਾਂ 'ਚ ਦਾਰੂ ਪਾਉਣ ਲੱਗ ਗਿਆ ਮੁਰੇ ਸੋਚਦਾ ਬੜੀ ਹੈਰਾਨੀ ਦੀ ਗੱਲ ਦਰਦ ਮੇਰੇ ਪੇਟ 'ਚ ਹੋ ਰਹੀ ਹੈ ਦਾਰੂ ਮੇਰੀਆਂ ਅੱਖੀਆਂ 'ਚ ਪਾ ਰਿਹਾ ਛੇਤੀ ਨਾਲ ਹਕੀਮ ਜੋ ਪਕੜ ਸ਼ੀਸ਼ੀ ਲੱਗਾ ਵਿੱਚ ਅੱਖੀਆਂ ਤੇ ਦਾਰੂ ਪਾਉਣ ਯਾਰਾ ਦਰਦ ਪੇਟ ਅੰਦਰ ਦਾਰੂ ਵਿੱਚ ਅੱਖੀਆਂ ਕੀ ਨੁਕਸਾਨ ਯਾਰਾ ਕਹਿੰਦਾ ਡਾਕਟਰ ਮੇਰੀਆਂ ਅੱਖਾਂ 'ਚ ਕੀ ਕਸੂਰ ਹੈ ਦਰਦ ਤਾਂ ਮੇਰੇ ਢਿੱਡ 'ਚ ਹੁੰਦੀ ਹੈ ਦਰਦ ਪੇਟ ਅੰਦਰ ਦਾਰੂ ਵਿੱਚ ਅੱਖੀਆਂ ਕੀ ਨੁਕਸਾਨ ਯਾਰਾ ਅੱਗੋਂ ਕਿਹਾ ਹਕੀਮ ਨੇ ਕਾਕਾ ਤੂੰ ਨਹੀਂ ਜਾਣਦਾ ਰਾਜ ਨਿਹਾਨ ਤਾਈ ਅੱਗੋਂ ਕਿਹਾ ਹਕੀਮ ਨੇ ਉਹ ਤੂੰ ਨਹੀਂ ਜਾਣਦਾ ਰਾਜ ਨਿਹਾਨ ਤਾਈ ਜਦੋਂ ਅੱਖੀਆਂ ਤੇਰੀਆਂ ਸਾਫ਼ ਹੋ ਸਨ ਕੱਚੇ ਪੱਕੇ ਦੀ ਕਰੇ ਪਛਾਣ ਯਾਰਾ ਹੁਣ ਅੱਖੀਆਂ ਸਾਫ਼ ਕਰਾਉਣੀਆਂ ਤੇ ਪੀਰੋ ਮੁਰਸ਼ਦ ਦਾ ਲੜ ਫੜ ਲਓ ਅੱਖਾਂ ਜੋੜੋ ਪੀਰ ਦੇ ਨਾਲ ਸੁਭਾਨ ਅੱਲਾਹ ਤਾੜੀ ਜ਼ੋਰ ਦਾ ਤਾਂ ਸਰਕਾਰ ਨੇ ਵਾਰੀ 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 Thank you.
जादीगर पैदा तो है भाड़े दरमियान भाड़ियों जोरदार ताड़ियां बिचकार पेश करो जाने आ कहते ने कि पंछी हवा दे बिचो ही उड़ सकता है पंछी हवा दे बिचो ही उड़ सकता है जिस तक पारा दे बिच प्रवास हो गए पंछी हवा दे बिचो ही उड़ सकता है जिस तक पारा दे बिच प्रवास हो गए और भाड़े वर्ग श्रोतियां नहीं कलाकार गिन सकता है जिससे मिट्टी का सुंदर आवाज हो गए और मिट्टी का सुंदर आवाज का मालिक कमेरी बना जिनाया We'll be right back.
सबसे फास्ट आमने सामने और अपना सज्जन प्यारा जो अज के मेले के नहीं पहुंच सकया जी उन्होंने साइड दस सकते जो सामने लिखी हुई है कि सबसे फास्ट आमने सामने यूट्यूब के उपर सर्च कर सकते जी और देशों विदेशों में जिन्हें भी सज्जन प्यारे बैठे ने वो भी इस मेले के शामिल हो सकते हैं। सो बेनती है और बेनती प्रवान करो धनबादी होवे जी सारिया संतान के जी। सो दोबारा फिर तो रिक्वेस्ट है जी जिन्हें भी बच्चे ने बैठ जाओ जिन्हें भी छोटे छोटे बच्चे ने बैठने की कृपालता जो दे रहो परमात्मा तेन हो तरक्की दे तंदुरुस्ती रखे इस तरह मेल मिलाप अपने होंगे रहे और प्लीज एक मैं बेनती करता कि जेडे आ बच्चे थोड़ा जा पा लो सत्कार हम दो सरकार जिया के ने बहुत सारा प्यार सत्कार जय जयकार हो बलिया दी जय जयकार इस दुनिया विच पैगाम कहण तो डरदे आ बदनाम ना किधरे हो जाइए उहदा नाम लैण तो डरदे आ अक्सर अल्फाज मेरे रुक जाते सीने जोड़ के बुल्लां दे तू मेरी दा मालिक है शरेआम कहण तो डरदे आ अक्सर घरां दे विच आए परौणे एक दो दिन ही रुकदे ने ना सानू किधरे छड़ जावी मेहमान कहण तो डरदे आ सारा जग जिस रब आखे जब तक किसी नहीं मिलया इस डर के मारे तेन भगवान कह तो डरते हैं इस डर के मारे तेन भगवान कह तो डरते हैं। सो गल दिल दी हुंदी है प्यार दी हुंदी है इश्क दी हुंदी है मोहब्बत दी हुंदी है इश्क का जिस वेले खाब आ जाता है वक्त वक्त सब तो खराब आ जाता है इश्क का जिस वेले खाब आ जाता है ना हर किसी को कुछ ना कुछ जरूर मिलता है इस नगरी के तो जोरदार ताली होनी चाहिए जिन्हें भी इस नगरी के बसदिया ने संगत क्या बात है जी एक ताली खुल के बजा दो जी मियां यूसुफ शाह जी के नाते क्या बात है जी क्या बात है मियां यूसुफ शाह जी साडे मस्त बली सरकार जिन्हां दी हजूरी दे बैठे हैं और इस दे नाल ही साडे साजा दी टीम तकरीबन तकरीबन हो चुकी है जी हले चंगे नहीं हले फिर शुरू कर रहे हैं पंचम पाद ने कर दी गल
Oh,
सवाल किया कि सरकार यह हुसैन की जनाब कौन है, उन्होंने बारे कुछ जानना पाया जाए।
ਕਦੇ ਕਦੇ ਸੱਚ ਕਦੇ ਕਦੇ ਸੱਚ ਕਦੇ ਸੋ ਬੀਬੀਆਂ ਭੈਣਾਂ ਨੂੰ ਦੁਬਾਰਾ ਫਿਰ ਤੋਂ ਬੇਨਤੀ ਹੈ ਜੀ, ਇਹ ਜਗ੍ਹਾ ਤੁਹਾਡੇ ਹੀ ਹੈ, ਆਹ ਸਾਈਡ ਤੇ ਆ ਜਾਓ ਜੀ, ਬੀਬੀਆਂ ਭੈਣਾਂ ਜਿਹੜੀਆਂ ਪਿੱਛੇ ਬੈਠੀਆਂ ਨੇ। ਸੋ ਬੇਨਤੀ ਹੈ ਆਸਾਨ ਹੁੰਦੀ ਨਾ ਰਹੀ ਤਾਂ ਕੇ
I'm
I'm sorry.
क्योंकि मालो दौलत नजर के लिए जिंदगी है अली के लिए, क्योंकि मालो दौलत फकीर ने हाथों की बैन हो गई। पहला बस्ती शेख मेला कराते रहे, पहली बार अज इतने मेला कराया हजूर ऐद ही I'm gonna
ਧੰਨਵਾਦੀਆਂ ਜੀ, ਬਹੁਤ ਸਾਰਾ ਮਾਣ ਮੁਹੱਬਤ ਹੈ ਜੀ ਫਕੀਰ ਰੂਹਾਂ ਦੇ ਵੱਲੋਂ ਵੱਲੋਂ। ਔਰ ਸਾਡੇ ਸੋਭਾ ਬਾਬਾ ਜੀ ਜੀ ਬਹੁਤ ਸਾਰਾ ਮਾਣ ਪਿਆਰ ਹੈ ਜੀ, ਤੇਰੇ ਦਾ ਸ਼ੁਕਰ ਗੁਜ਼ਾਰ ਹਾਂ ਜੀ। ਔਰ ਨਾਲ ਦੇ ਨਾਲ ਬੇਨਤੀ ਕਰਦੀ ਹੈ ਕਿ ਸਾਡੇ ਵਿੱਚ ਹੋਰ ਵੀ ਆਵਾਜ਼ਾਂ ਬਖੂਬੀ ਪਹੁੰਚ ਰਹੀਆਂ ਨੇ, ਜਿਹਨਾਂ ਤੁਸੀਂ ਬਖੂਬੀ ਜਾਣਦੇ ਹੋ। ਦਿਲਜਾਤ ਜੀ ਇੱਕ ਵਾਰੀ ਉਹਨਾਂ ਵਾਸਤੇ ਤਾੜੀ ਮਾਰ ਦਿਓ ਜੋ ਬਿਲਕੁਲ ਪਹੁੰਚ ਚੁੱਕੇ ਨੇ ਸਾਡੇ ਦਿਲਜਾਤ ਜੀ, ਔਰ ਉਹ ਵੀ ਹਾਜ਼ਰੀ ਲਾਉਣਗੇ ਜੀ। ਉਹਨਾਂ ਤੋਂ ਇਲਾਵਾ ਸਨਾ ਖਾਨ ਐਂਡ ਜਵੇਦ ਅਖਤਰ ਜੀ, ਉਹ ਵੀ ਇਸ ਦਰਬਾਰ ਦੇ ਉੱਪਰ ਹਾਜ਼ਰੀ ਲਗਾਉਣਗੇ ਜੀ। ਸੋ ਰਮੇਸ਼ ਸੰਗੀਲਾ ਸਾਹਿਬ ਇੱਕ ਦੋ ਅੰਦਾਜ਼ ਹੋਰ ਲਗਾਉਣਗੇ ਜੀ, ਔਰ ਉਸ ਤੋਂ ਬਾਅਦ ਜਿਵੇਂ ਦਾਦਾ ਜੀ ਦਾ ਹੁਕਮ ਹੋਏਗਾ ਜੀ ਉਸੇ ਤਰ੍ਹਾਂ ਇਸ ਦਰਬਾਰ ਦੇ ਉੱਪਰ ਹਾਜ਼ਰੀਆਂ ਹੋਣਗੀਆਂ ਜੀ। ਲਓ ਜੀ ਇੱਕ ਦੋ ਅੰਦਾਜ਼ ਦੇ ਨਾਲ ਸਾਡੇ ਰਮੇਸ਼ ਸੰਗੀਲਾ ਸਾਹਿਬ ਜੀ ਤੀਰ ਮੇਰਾ ਹੈ ਅਬਦੁਲ ਕਾਦਰ ਨਾਹੀ ਦੁਨੀਆਂ ਮਾਗ ਟੱਪੀ ਮੀਰਾ ਉਸ ਨੂੰ ਗੜ ਗੜ ਲਾਵੇ ਉਹ ਜਿਨ ਦੁਨੀਆਂ ਸਿੱਕਾ ਚੱਲਦਾ ਏ ਮੀਰਾ ਦਾ ਜੱਗ ਉੱਤੇ ਸਿੱਕਾ ਚੱਲਦਾ ਏ ਉਹ ਮੀਰਾ ਦਾ ਜੱਗ ਉੱਤੇ ਇੰਜ ਸਿੱਕਾ ਤੇ ਕਿਸੇ ਦਾ ਚੱਲਿਆ ਹੀ ਨਹੀਂ ਸਿੱਕਾ ਚੱਲਦਾ ਏ ਮੀਰਾ ਦਾ ਜੱਗ ਉੱਤੇ ਇੰਜ ਸਿੱਕਾ ਕਿਸੇ ਦਾ ਚੱਲਿਆ ਹੀ ਨਹੀਂ ਜਿਵੇਂ ਚੱਲਦਾ ਚੱਲਿਆ ਨੂੰ ਕਿਸੇ ਚੱਲਿਆ ਹੀ ਨਹੀਂ ਹਾਂ ਜਿਵੇਂ ਚੱਲਦਾ ਏ ਦਾਤਾ ਚੱਲਿਆ ਨੂੰ ਚੱਲਿਆ ਨੂੰ ਕਿਸੇ ਨੇ ਚੱਲਿਆ ਹੀ ਨਹੀਂ ਇੱਕ ਮੀਰਾ ਰੱਬ ਨੇ ਭੇਜਿਆ ਇਹਦੇ ਵਰਗਾ ਤੇ ਹੋਰ ਕੋਈ ਇਹਦੇ
ਵਰਗਾ ਤੇ ਰੱਬ ਨੇ ਕੱਲਿਆ ਹੀ ਨਹੀਂ ਤੇ ਤੈਨੂੰ ਪਿਆਣਾ ਮੀਰਾ ਗੌਸ ਦਾ ਦੋਆ ਰਸਾ ਦੇ ਜੱਟ ਦਾ ਸਹਾਰਾ ਮੀਰਾ ਗੌਸ ਦਾ ਦੋਆ ਰਸਾ ਦੇ ਜੱਟ ਦਾ ਸਹਾਰਾ ਮੀਰਾ ਗੌਸ ਦਾ ਦੋਆ ਰਸਾ ਦੇ ਜੱਟ ਦਾ ਸਹਾਰਾ ਮੀਰਾ ਗੌਸ ਦਾ ਦੋਆ ਰਸਾ ਦੇ ਜੱਟ ਦਾ ਸਹਾਰਾ ਮੀਰਾ ਗੌਸ ਦੇ ਦੋਆ ਰਿਉਂਦਿਆ ਤੇ ਗੌਸ ਦੇ ਦੋਆ ਰਿਉਂਦਿਆ ਤੇ ਕਿਸੇ ਨੂੰ ਖਾਲੀ ਕੋਈ ਦੇਖੋ ਬਾਗਰੀ ਪੂਰੀ ਦਾ ਕੀ
ਸਾਡੇ ਪਿਤਾ ਜੀ, ਸਾਡੇ ਗੁਰੂ ਜੀ, ਸਾਡੇ ਅਹਿਮਦ ਸ਼ਾਹ ਜੀ ਹੰਸ,
ਸਾਡੇ ਵਿੱਚ ਵਿਰਾਜਮਾਨ ਨੇ। ਬਹੁਤ ਬਹੁਤ ਮੁਬਾਰਕਬਾਦ ਹੈ ਜੀ ਇਸ ਮੇਲੇ ਦੀ। ਔਰ ਸੋਨੀ ਸਾਈਂ ਜੀ ਮੋਹਕਮ ਸ਼ਾਹ ਦਰਬਾਰ ਤੋਂ ਉਹ ਵੀ ਵਿਰਾਜਮਾਨ ਨੇ, ਔਰ ਸਾਡੇ ਪੱਪੂ ਸਾਈਂ ਜੀ ਉਹ ਵੀ ਸਾਡੇ ਵਿੱਚ ਵਿਰਾਜਮਾਨ ਨੇ, ਅਤੇ ਹੋਰ ਵੀ ਫਕੀਰ ਹੋਣਾ ਸਾਡੇ ਵਿੱਚ ਵਿਰਾਜਮਾਨ ਹੋ ਰਹੀਆਂ ਨੇ। ਸੋ ਇਸ ਨਾਲ ਹੀ ਇਸੇ ਤਰ੍ਹਾਂ ਇੰਜੋਏ ਕਰਦੇ ਜੀ ਸਾਡੇ ਰਮੇਸ਼ ਰੰਗੀਲਾ ਸਾਹਿਬ। ਲੁੱਕ ਜਾਣ ਕੇ ਸਾਰੇ ਦੁੱਖ ਨੇ, ਲੁੱਕ ਜਾਣ ਕੇ ਸਾਰੇ ਦੁੱਖ ਨੇ, ਦੁਨੀਆ ਦਿਖਾ ਦੇ ਸੁਪਨੇ ਤੂੰ ਤੇਰੀ ਆਸਮਾਨ ਸਿਫਾ ਗੁਰਬੋ ਵੀ ਚੰਦਨ ਕੀ
चंदन की। हर संकट गुरु का डाटा है। ओ, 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 हर संकट गुरु का डाटा है। गुरु को जानो करता दूजा कोई ना पायो गुरु बिना भी संसार। गुरु अर्जन गुरु रामदास अमर अंगद गुरु नाम गणावत रवे। गुरु मोहम्मद अली हसन हुसैन उसको दर्शन जिसको दर्शन स्थित है उसको दर्शन जिसको दर्शन शिखर के देखे आना गुरु दर्शन भगवान दर्शन Thank you.
दर्शन हो ऐसी जुलाहे की रीत ऐसी प्रीत करो कबीरा जैसी जुलाहे की रीत उन्हें तोड़ना मूल ना सिखिया Hey, hey, hey.
ਸੇਵਾਦਾਰ ਜਿੰਨੇ ਵੀ ਵੀਰ ਪਹੁੰਚੇ ਨੇ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਹੈ ਜੀ। ਸਾਡੇ ਸੋਨੀ ਸਾਈਂ ਜੀ ਮੋਕਮ ਸ਼ਾਹ ਦਰਬਾਰ ਤੋਂ ਔਰ ਸਾਡੇ ਪੱਪੂ ਸਾਈਂ ਜੀ ਸਨੈਤ ਬਲੀ ਸਰਕਾਰ ਤੋਂ, ਜਿਹਨਾਂ ਸੰਗਤਾਂ ਨੂੰ ਪਤਾ ਵੀ 23 ਤਰੀਕ ਨੂੰ ਕੀ ਹੈ, ਇੱਕ ਵਾਰੀ ਤਾੜੀ ਮਾਰੋ ਜੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। 23 ਤਰੀਕ ਨੂੰ ਸਾਡੇ ਸਾਈਂ ਲੋਕ ਸਾਈਂ ਰਹਿਮਤ ਸ਼ਾਹ ਜੀ ਹੰਸ ਉਹਨਾਂ ਦੇ ਦਰਬਾਰ ਦੇ ਉੱਪਰ ਵੀ ਮੇਲਾ ਇਸੇ ਤਰ੍ਹਾਂ ਸੱਜਣਾ ਜੀ, ਤੇ ਸਾਰੀ ਸੰਗਤ ਨੇ ਉੱਥੇ ਵੀ ਆਉਣਾ ਜੀ। ਔਰ ਨਾਲ ਦੀ ਨਾਲ ਜਿੰਨੀਆਂ ਵੀ ਫਕੀਰ ਰੂਹਾਂ ਪਹੁੰਚੀਆਂ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਬਿਲਕੁਲ ਸਾਹਮਣੇ ਦਰਬਾਰ ਹੈ ਤੇ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਉੱਥੇ ਵੀ ਵਿਰਾਜਮਾਨ ਹੋਣਾ ਜੀ 23 ਤਰੀਕ ਨੂੰ, ਜਿਹਨਾਂ ਵਿੱਚ ਪੰਜਾਬ ਦੀਆਂ ਨਹੀਂ ਬਲਕਿ ਵਰਲਡ ਦੀਆਂ ਫੇਮਸ ਆਵਾਜ਼ਾਂ ਜਿਹਨਾਂ ਦੇ ਵਿੱਚੋਂ ਅੱਜ ਸਾਡੇ ਵਿੱਚ ਵਿਰਾਜਮਾਨ ਹੈ ਜੀ ਸਾਡੇ ਭੈਣ ਜੀ ਸਨਾ ਖਾਨ ਜੀ, ਜਵੇਦ ਅਖਤਰ ਜੀ ਔਰ ਸਾਡੇ ਹਮੇਸ਼ ਨੀਲਾ ਸਾਹਿਬ ਔਰ ਸਾਡੇ ਬਹੁਤ ਹੀ ਜ਼ਿਆਦਾ ਅਜੀਤ ਲਾ ਜੀ, ਸਾਡੇ ਸੋਨੀ ਸਾਈਂ ਜੀ ਉਹਨਾਂ ਦੇ ਆਪਣੇ ਦਿਲ ਦੀ ਜਿਹੜੀ ਆਵਾਜ਼ ਹੈ ਸਾਡੇ ਸਾਈਆਂ ਤੱਕ ਪਹੁੰਚਾਉਣੀ ਚਾਹੁੰਦੇ ਨੇ। ਬਾਬਾ ਜੀ ਸਾਡੇ ਸੋਨੀ ਸਾਈਂ ਜੀ ਨੇ ਤੁਹਾਡੇ ਵਾਸਤੇ ਲਿਖਿਆ, ਕਿਆ ਬਾਤ ਹੈ ਜੀ।
क्योंकि इन्हां दी ये कलम नहीं बोली, ये आप बोले ने, दिलों बोले ने। मैं गल कीती सी ना दुनियादारी वाला जंदरा मेरा मुर्शद खोलूगा जिहड़ा बोलदा अंदर, अज उही बाहर बोलूगा, बाहर बोल के निकलिया जी। सो ये फितरत है, ये फकीरां दी अपने प्यार सदका है जी, और साढ़े साईं लोगों का मना उच्चा रखता है कि जिन्हां नूं असीं अपने प्यो दे सम्मान समझते हाँ जी, और साढ़े बहुत सानू माण वाली गल होंदी है, खुशी वाली गल होंदी है जदों इस नगर दे विच कोई प्रोग्राम हुंदा है, और खास करके जदों साढ़े साईं लोग साढ़े विच विराजमान हुंदे ने। ते इक वारी जिन्नी भी संगत हाजर नाजर है, अपने अपने गुरु नूं हाजर नाजर मन के, जिन्हां दे पिछे मगर कोई डांग वाला हैगा जिहड़ी मैं गल कर रहा सी, हाजर नाजर मन के गज के बोलना है, की कहना है, जकारा सच्चियां सरकारां दा। एक मिनट एक मिनट, जकारा सच्चियां सरकारां दा, इदा आवाज नहीं आउणी, जकारा सईद अहमद शाह जी दा। क्या बात है जी, क्या बात है जी, क्या बात है जी। और इसी तरह ये माहौल गूंजूगा जी, क्योंकि रब की फिक्र मोबाइल लगे ने, और इसी तरह थोड़ी कचहरी के लगातार हाजिर रहेंगे जी, और साढ़े दिलजान जी, जो साढ़े दिलों की जान जी, वो भी साढ़े बच्चे बैठे ने। एक बार इन्होंने ना से भी ताड़ी मार दो मेरे वीर बैठे ने, और जिन्होंने काफ़ी गीतों को तुम प्यार दिता है, काफ़ी संगीतक लहरों के कितों आसमान तक पहुँच गए ने, और शिखर तक बुलंदियों दियाँ मारे ने, और सजन क्यों नहीं मैं कहना पहले तुम कर ही लो, और उस तो बाद मैडम बुला जी, और जिनी दे ਸਿੱਖਣਾ ਸਭ ਤੋਂ ਫਾਸਟ ਆਮਣੇ ਸਾਹਮਣੇ ਜਲੰਧਰ।